पटियाला के रघु माजरा इलाके विच इक कार विचों लाश मिलण नाल सनसनी फैल गई। मृतक की पहचान 27 साला दीपक वासी संजय कलोनी के रूप विच होई है। मृतक के परिवारक मैंबरां ने दस्या कि दीपक पिछले 4-5 दिनों तो एक नशा छुड़ाओ केंद्र विच दाखल सी। उन्हां दोष लाया कि दीपक नाल कुटमार की गई है और जिस गड्डी विच उसकी लाश मिली है वह भी नशा छुड़ाओ केंद्र की है। उधर घटना की जानकारी मिलने तो बाद मौके उत्ते पहुंची पुलिस ने लाश नूं कब्जे विच लैके उसनूं सरकारी रजिंद्रा हस्पताल पटियाला भेज दिता है। पुलिस का कहना है कि उस वालों इस पूरे मामले की जांच की जा रही है। मेरा बलराम जी सेंटर से गया जी अपनी खुशी नाल ठीक ठाक से उदो जो गया थी तो उधरों हफ्ता भी नहीं होया जो गए इन्हू तो अज पता लग्या कि इनू बी उरे लेके आ रहे हैं तो उरे जद आए हैं जी तो मौके तो है सेंटर वाले जी सेंटर है जी सेंटर तो जी देखो उन्होंने पता जी मेरे होर सके नाल तो मैनू नहीं पता जी मैं है नहीं सुस्ट मौके पर तो वो जो इन्होंने क्यों देखा भी इतना है नहीं कुछ इच्छे तो छड़ के भज गए सेंटर इन्होंने दसा थोड़ू ये कि इतने है मेरा जी घरदा का फोन आया सीगा मैं उस टाइम पूरी घर ही सीगा अपने मरे इहदा की नाम सीगा इहदा दीपक कुमार जी ब्रदर सी मेरा जी किन्ने साल दा ये हैगा जी 27-28 साल दा सीगा जी की नाम है जी ਕਿਹਦਾ ਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਲਾਲੀ ਪ੍ਰਧਾਨ ਹੈ ਸੰਜੇ ਕਲੋਨੀ ਤੋਂ ਜੀ ਮਾ ਕੀ ਪੂਰਾ ਵਕਤਾਰ ਜੀ ਇਸ ਬਾਰੇ ਦੱਸ ਦੇ ਸਾਡਾ ਮੁੰਡਾ ਜੀ ਦੀਪਾ ਲੱਕੀ ਦੇ ਸੈਂਟਰ ਸ਼ੇਰ ਮਾਜਰੇ 3-4 ਦਿਨਾਂ ਤੋਂ ਐਡਮਿਟ ਕਰਾਇਆ ਹੋਇਆ ਸੀ ਜੀ ਨਸ਼ਾ ਮੁਕਤੀ ਸੈਂਟਰ 'ਚ ਅੱਜ ਸਾਨੂੰ ਜਦੋਂ ਪਤਾ ਲੱਗਿਆ ਕਿ ਬੱਚੇ ਨਾਲ ਜੋ ਵੀ ਉਹਨਾਂ ਨੇ ਟ੍ਰੇਸ ਦੀ ਕਰੀ ਕੁੱਟਮਾਰ ਕਰੀ ਆਹ ਗੱਡੀ ਉਹਨਾਂ ਦੀ ਸੈਂਟਰ ਦੀ ਗੱਡੀ ਹੈ ਜੀ ਇਹਦੇ ਵਿੱਚ ਲੈ ਕੇ ਆਏ ਨੇ ਉਹ ਪੂਰੇ ਗੱਡੀ ਖੜਾ ਕੇ 2 ਘੰਟੇ ਤੋਂ ਗੈਪ ਨੇ ਉਹ ਕੌਣ ਬੰਦੇ ਕੌਣ ਨੇ ਜੀ ਤੁਸੀਂ ਗੱਲ ਕਰ ਰਹੇ ਹੋ ਸਾਡਾ ਮੁੰਡਾ ਦੀਪਾ ਜੀ ਨਹੀਂ ਜਿਸ ਤੇ ਲੱਕੀ ਦਾ ਸੈਂਟਰ ਹੈ ਜੀ ਇਹ ਕਿੱਥੇ ਹੈ ਜੀ ਇਹ ਸ਼ੇਰ ਮਾਜਰੇ ਸੈਂਟਰ ਆ ਇਹ ਉਹਨਾਂ ਦੀ ਗੱਡੀ ਆ ਵਰਨਾ ਠੀਕ ਹੈ ਜੀ ਇਹ ਗੱਡੀ ਆ ਇਹਦੇ ਵਿੱਚ ਡੈਡ ਬੋਡੀ ਸੀ ਉਹਨੀ ਪੁਲਿਸ ਪ੍ਰਸ਼ਾਸਨ ਨੇ ਆ ਕੇ ਪੁਲਿਸ ਵਾਲੇ ਨੇ ਆਪਣੇ ਹੈਂਡਓਵਰ ਲੈ ਕੇ ਰਜਿੰਦਰਾ ਹਸਪੀਟਲ ਭੇਜੀ ਹੈ ਲਾਸ਼ ਗੱਡੀ ਖੜਾ ਕੇ ਬੰਦੇ 2 ਘੰਟੇ ਤੋਂ ਗੈਪ ਨੇ ਉਹ ਤੋਂ ਭੱਜੇ ਹੋਏ ਨੇ ਉਹਨਾਂ ਨੇ ਕਿਸੇ ਨੂੰ ਕੋਈ ਮੈਸੇਜ ਦੱਸ ਲੰਘਦੇ ਵਰਦਿਆਂ ਨੇ ਸਾਨੂੰ ਦੱਸਿਆ ਕਿ ਤੁਹਾਡਾ ਬੱਚਾ ਉੱਥੇ ਉਹ ਆ ਪੋਲੀਟੀਕਲ ਇਨਵੋਲਵਮੈਂਟ ਵੀ ਹੈਗੀ ਇਹਦੇ ਹਾਂਜੀ ਕੋਈ ਪੋਲੀਟੀਕਲ ਇਨਵੋਲਵਮੈਂਟ ਹੈ ਪੋਲੀਟੀਕਲ ਨਹੀਂ ਜੀ ਸੈਂਟਰ 'ਚ ਕਰਾਇਆ ਉਹਦੀ ਬੱਚਾ ਨਸ਼ਾ ਮੁਕਤੀ ਸੈਂਟਰ 'ਚ ਅੱਛਾ ਜੀ ਲੱਕੀ ਦਾ ਸੈਂਟਰ ਆ ਉਹ ਸ਼ੇਰ ਮਾਜਰੇ ਆ ਗੱਡੀ ਉਹਨਾਂ ਦੀ ਉਥੋਂ 3-4 ਦਿਨ ਹੋਏ ਨੇ ਬੱਚੇ ਨੂੰ ਉੱਥੇ ਐਡਮਿਟ ਕਰਾਏ ਨੂੰ ਅੱਜ ਇਹ ਟ੍ਰੇਸਡੀ ਹੋਈ ਆ ਡੈਡ ਬੋਡੀ ਰਜਿੰਦਰਾ ਹਸਪਤਾਲ ਲੈ ਗਏ ਉਹ ਕਿੰਨੀ ਉਮਰ ਦਾ ਸੀ ਮੁੰਡਾ ਹੈਗਾ ਜੀ 27 ਸਾਲ ਦਾ ਤੇ ਇਹ ਵਿਆਹ ਹੋਇਆ ਸੀਗਾ ਵਿਆਹ ਹੋਇਆ ਸੀ ਬੱਚੇ ਨੇ ਜੀ ਸੰਜੇ ਕਲੋਨੀ ਤੋਂ ਕੀ ਨਸ਼ਾ ਕੀ ਕਰਦਾ ਸੀਗਾ ਜੀ ਹਾਂਜੀ ਕਰਦਾ ਕੀ ਸੀ ਨਸ਼ਾ ਕੁਝ ਵੀ ਕਹਿ ਸਕਦੇ ਆ ਜੀ ਆਪਾਂ ਜੋ ਚੱਦ ਦਿਖ ਰਿਹਾ ਸੀ ਸ਼ਹਿਰ ਦੇ ਸੰਜੇ ਕਲੋਨੀ ਜੀ ਸਾਨੂੰ ਜੀ ਇੱਕ ਫੋਨ ਕਾਲ ਰਿਸੀਵ ਹੋਇਆ ਸੀਗਾ ਜੀ ਇਦਾਂ ਸਹਾਰਾ ਹਸਪੀਟਲ ਦੇ ਆਪੋਜ਼ਿਟ ਇੱਕ ਗੱਡੀ ਲਵਾਰਸ ਖੜੀ ਆ ਉਹਦੇ 'ਚ ਵੀ ਕਿਸੇ ਦੀ ਲਾਸ਼ ਪਈ ਆ ਜੀ ਉਸ ਅਧੀਨ ਅਸੀਂ ਇੱਥੇ ਮੌਕੇ 'ਤੇ ਆਏ ਹਾਂ ਜੋ ਦੇਖਿਆ ਤਾਂ ਪਹਿਲਾਂ ਐਂਬੂਲੈਂਸ ਤੁਹਾਨੂੰ ਕਾਲ ਕੀਤੀ ਸੀਗੀ ਇਨ ਬਿਟਵੀਨ ਅਸੀਂ ਆਪਣੀ ਗੱਡੀ ਉਹਨੂੰ ਉੱਥੇ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਉੱਥੇ ਸਾਡੇ ਚੌਂਕੀ ਇੰਚਾਰਜ ਮੌਜੂਦ ਨੇ ਜੀ ਜੋ ਵੀ ਹੋਊਗਾ ਡਾਕਟਰਾਂ ਤੋਂ ਬਾਅਦ ਉਹਨੂੰ ਮੋਰਚਰੀ ਦਿਖਾ ਦਿੱਤੀ ਜਾਊਗੀ ਬੋਡੀ ਅਤੇ ਰਹੀ ਗੱਲ ਇਹਨਾਂ ਦੇ ਫੈਮਿਲੀ ਦੇ ਅਕੋਰਡਿੰਗ ਇਹ ਆ ਵਰਜ਼ਨ ਦੇ ਅਕੋਰਡਿੰਗ ਵੀ ਇਹਨੂੰ ਐਡਮਿਟ ਕਰਾਇਆ ਸੀਗਾ ਕਿਸੇ ਨਸ਼ਾ ਚੜਾਓ ਕੇਂਦਰ ਦੇ ਵਿੱਚ ਉਹ ਵੈਰੀਫਾਈ ਕਰ ਰਹੇ ਹਾਂ ਜੀ ਨਸ਼ਾ ਚੜਾਓ ਕੇਂਦਰ ਕਿਹੜਾ ਸੀਗਾ ਜੀ ਇਹਨਾਂ ਦੇ ਫੈਮਿਲੀ ਦੱਸਣ ਮੁਤਾਬਕ 3-4 ਦਿਨ ਪਹਿਲਾਂ ਐਡਮਿਟ ਕਰਾਇਆ ਸੀਗਾ ਜੀ ਸਰ ਕੀ ਨਾਮ ਹੈ ਇਹਦਾ ਇਹਦਾ ਨਾਮ ਦੀਪਕ ਦੱਸ ਰਹੇ ਨੇ ਜੀ ਦੀਪਕ ਕੁਮਾਰ ਏਲੀਅਸ ਦੀਪਾ ਜੀ ਏਜ ਇਹਦੀ ਕਰੀਬ 27-28 ਸਾਲ ਹੈ ਜੀ ਅਤੇ ਹੁਣ ਉਹ ਇਸ ਵੇਲੇ ਅਲਾਈਵ ਹੈ ਜਾਂ ਨਹੀਂ ਡੈਡ ਹੈ ਜੀ